नमस्कार। जलंधर दूरदर्शन ते खास खबर एक नज़र प्रोग्राम देख रहे सारे ही दर्शकों का हार्दिक अते निघा स्वागत है। मैं हाँ गौरव बाली। वेला हो चलिया जी कुछ नवीं अते खास खबर बारे गलबात करन दा, जिहड़ियां बणवीं ने अखबार दीआं सुरखियां अते जाणांगे इन्हां खबरां दा किखना खबरां बारे की कहना है खबरां ते पैनी नज़र रखण वाले माहिर मेहमान दा। ते अज मेरे नाल स्टूडियो विच चर्चा करन लई माहिर मेहमान वजो मौजूद ने सीनियर पत्रकार आईपी सिंह जी। आईपी सिंह जी बहुत बहुत तुहाडा स्वागत प्रोग्राम विच। धन्यवाद जी। तो शुरुआत करांगे जी अज की पहली खबर तो जिहड़ी कि मुजफ्फरपुर आसरा घर मामले नाल जुड़ी हुई है। मुजफ्फरपुर आसरा घर मामले नाल संबंधित सुप्रीम कोर्ट ने अपनी तोहीन दे मामले विच जिहड़े सीबीआई दे साबका अंतरिम डायरेक्टर नागेश्वर राव नू जिहड़ी उन्हां दी झड़ी चंभ कीती है और एक अनोखी सज़ा सुनाई है जिथे उन्हां नू 1 लाख रुपया जुर्माना देण वास्ते कहा, उत्थे ही अदालत दी कार्रवाई खत्म होण तक एक पिछे खुंजे विच जाके बैठण वास्ते कहा। इस बारे की कहना चाहोगे? देखो ये अगला पड़ा आ जिहड़ी सी बी आई दी क्रेडिबिलिटी है, पहले ही बड़े कई सालों तो क्वेश्चन मार्क दे अंडर है जी। केज्ड पैरट तक कहता उन्हों सुप्रीम कोर्ट ने किसी ऑब्जरवेशन भी पिंजरे वाला तोता जिहड़ा सरकार दे कहन ते चलदा। तो यह नहीं है कि इस सरकार के सत्ता से आने तो बाद कोई सी बी आई के क्वेश्चन मार्क लगे है, ये पहला भी लगे आते हैं। अगला तो एक काला नवा चैप्टर हो रहा, काले चैप्टर पहला भी है सी बी आई अध्याय एक हो रहा है कि एक वो एजेंसी के जो चीफ रहा इंटरिम चीफ ही रहा भावें जी उन्होंने कंटैम्प्ट ऑफ कोर्ट वो भी जो एक्सप्लिसिट ऑर्डरस हो सुप्रीम कोर्ट के कि तुम कोई ट्रांसफर्स नहीं करनी जो इंपोर्टेंट केस संबंधित ने उन्होंने करती जी। तो ये जी यदि सिग्निफिकेंट वैल्यू वैसे बहुत है। हुण एक ठीक है उन्होंने जेल नहीं भेजा पर उन्होंने एक एडे सीनियर ऑफिसर को कहना भी तुसी बैठो कोर्ट च एक जदे तक कोर्ट नहीं उठती जी उन्होंने खुंजे च बिठाया तो 1 लाख रुपया उन्होंने हफ्ते च देना। मतलब ये जिहड़ी एक इंस्टीट्यूशनल जिहड़ी सीगी एक क्रेडिबिलिटी की इरोजन है, मतलब जिहड़ी उस संस्था की प्रतिष्ठा दे खोरा आ उन्हों एक होर ये प्रगटावा आ। तो ये लोड़ है इंस्टीट्यूशन की क्रेडिबिलिटी उन्हां दी प्रतिष्ठा मान नूं उन्हां दी इज्जत नूं दोबारा बहाल करन दी। पर हो ये रहा है कि जिन्हां दे स्वार्थ ने हर तरह के हर सियासी धिर दे उहदे मुताबक वो चलण करके या होर उहदे मैरिट ते काम ना करन करके इहो जिही स्थिति पैदा हुंदी है। क्योंकि हालांकि कई केस ने जिवें गुरमीत राम रहीम वाला केस है जी उन्हों भी सी बी आई ने तोड़ते पहुँचाया। सज्जन कुमार नूं हुण सज़ा जिहड़ी हुई है उहदे च भी सी बी आई दी इनवैसटीगेशन का कुछ रोल हैगा, पर यही सी बी आई पहलां होर केस क्लीन चिट भी दिंदी रही है। बिल्कुल। मतलब सी बी आई जिथे तो ऑफिसर्स चंगे आ जाण इंटैग्रिटी वाले उत्थे केस तोड़ते चंगा पहुँच जाता। हुण गुरमीत राम रहीम के दोनों केसिस जी छत्रपति वाले भी मर्डर केस भी तो साधवियों के रेप केस भी वो सी बी आई ने तोड़ पहुँचाया। तो जेडे देखो ये थलड़े ऑफिसर ने कोई एस पी ने कोई डी एस पी ने कोई डी होर ने तो तोड़ते पहुँचा लेने इंटैग्रिटी वाले, तो जे टॉप पर बैठे ने एजेंसी की टॉप पर वो अपने कंप्रोमाइज़ करके प्रतिष्ठा को ज़्यादा खोरा ला रहे हैं। मतलब इनू डकन की जोड़ा ये रुझान है खोरा लगन का इनू डकन की लोड़ है जी। तो हुण अगे वधांगे गलबात करांगे अगली खबर जिहड़ी कि राष्ट्रीय राजधानी दिल्ली विखे वापरी घटना दी और घटना बड़ी मंदभागी है। दिल्ली दे एक करोल बाग इलाके विच स्थित एक होटल विच एक भयानक अग लगन कारण जिथे 17 लोकां दी मौत हो गई उत्थे कोई 35 लोक जिहड़े जख्मी हो गए। इस खबर बारे की कहना चाहो? देखो ये अग नाल होण वाला एडा वड्डा पहला हादसा नहीं हैगा जी, ते दुख दी गल है कि आखिरी भी शायद नहीं होएगा। क्योंकि कारण यह है कि जो पहला भी वड्डियां घटनावां हुई आंसल जिहड़ी हुई सी फायर उहदे च जी मंडी डब वाली छोई तो कई सैकड़े जाना गई ये पता हुंदा है। मतलब जी फायर सेफ्टी के नॉर्म्स पता ने उन्हें इंप्लीमेंटेशन नहीं है। ये जड़ा इनू ज़्यादा सीरीयसली ये मर्डर के लागे छागे चल जाती गल जो तुसी नॉर्म्स ने जड़े जी फायर सेफ्टी नहीं कंप्लाई कर रहे वो बिल्डिंग का ओनर जिहड़ियां गवर्नमेंट दी एजेंसीज उहदे इंप्लीमेंटेशन लई जिम्मेवार ने ऑफिसर्स जिहड़े करप्शन करके पैसे खा रहे ने तो उन्हें वायोलेट होने देंगे ने वो भी जिम्मेवार ने। ये मालकां दे नाल नाल जिहड़े अफसर ने इहदी थ्रू आउट कंप्लाई नहीं कराई कंडीशनस उन्होंने टंगना वो बहुत जरूरी है ताकि अगों इहो जिहे हादसे
अव्वल तो बंद हो जे बंद ना हो तो नुकसान घटे जे नहीं तो घटन तो सही ना जी ये जी। सो हुण रुख करांगे जी पंजाब दा, पंजाब विधानसभा दा जिहड़ा बजट इजलास कल शुरू होया और ये शुरू होया राजपाल दे भाषण नाल। और इत्थे राजपाल वीपी सिंह बदनौर उन्होंने एक बड़ी अहम गल कही है कि पंजाब विच जिहड़े निवेशक ने वह पानी दे संकट दे कारण आउण तों डरदे ने, इस बारे की कहना चाहोगे? देखो गल तो यह है पंजाब दे वित्ती या आर्थिक क्राइसिस की गल हुंदी है जी, पंजाब इकोलॉजिकल क्राइसिस दे कंडे दे खड़ा है। असी बाहरले निवेशक की करने हैं जे इत्थों वाले लोग ही उन्हां दा सर्वाइवल ही औखा हो गया जी, इत्थों दा किसान इत्थों दा जो भी कारोबारी है जे तुसी पानी नहीं तो जीवन कादे नाल। और ये जिहड़ा एक गल तो मन्नो कि जो सरकार मन्नदी हुंदी है ना कोई गल वो आखिर च हुंदा, पहला सरकार एक डिनायल मूड च रहिंदी है वरियां बद्दी किसी समस्या प्रति, उन्हों पहला उन्हों लुकाउण दा यतन हुंदा, उन्हों घटा के वेखण दा यतन हुंदा, उहदे ते पर्दा पाया जांदा। हुण जदों राजपाल दे भाषण च इह गल मन लई तां तुसीं समझ सकदे हो कि इह स्थिति किन्नी भयानक है। इस भयानकता बारे गल्लां पिछले 20 साल तो हो रही ने, 25 साल तो हो रही ने, पर कोई उदों वेले सिर इंतजाम नहीं किए गए। कोई सधारण समझ वाला बंदा भी समझ सकता सी कि जो तुसी झोने की पैदावार केंद्र ते दिल्ली पंजाब सरकारां रल के वधवा रही सी उहदा नतीजा की होएगा। यह सधारण समझ वाले लोगों को पता सी, माहिर भी कह रहे सन, पर सरकारां ने यह जिहड़ी पार्टी हुण सरकार च है इन्हां दी केंद्र च इन्ने साल सरकार रही है, पंजाब च भी रही है, जिहड़ी विरोधी धिर च हुण इन्हां ने 15 साल राज कीता, ये जिहड़ा क्राइसिस आ इन्हां दे फिर केंद्र च भी चलो 10-11 साल इन्हां दा राज आ, तुसी पॉलिसी कित्थे लियांदी है कि इस जिहड़ा पानी दे क्राइसिस नूं वधन तों रोकिया जावे। होया ये है भी बिजली फ्री करती जी, ये नाल नाल हुण केंद्र दा तुसी रोल देखो कि झोने दा असी कोई आल्टरनेटिव नहीं दे रहे तुहानूं, ते ओ कोई कोई आल्टरनेट क्रॉप्स दे मामले, ते पानी जिहड़ा पंजाब दे दरियावां दा ओह असी बाहर लैके जाणा जी। मतलब ये पिछले जिहड़ा 40-50 साल तो चल रहा है कि पानी जिहड़ा पंजाब दे दरियावां दा सिंचाई लई ना वरत के पूरी तरह उहदे बाहर ले जाणा, उहनूं जिहड़ा इहने क्राइसिस वधाया हुण असीं भुगत रहे हां। हुण सरकार कह रही है मतलब पंजाब दे दरियावां दा पानी दी ठीक वरतों, ठीक वरतों ते पंजाब दे सिंचाई लई वरते जे, क्योंकि उहनूं इह नहीं कि धक्के नाल उहनूं बाहर लिजाया जावे, ते दूसरा जिहड़े पानी दे साडा अंडरग्राउंड वाटर है जी उहदी संभाल के उहदी संभल के वरतों होवे, ते जिहड़ी फसली चक्कर है खास करके झोना उहनूं बदलण दी गल होवे। तुसीं देखो सरकार दी इहनूं तुसीं नलायकी समझ लो, इहनूं बेईमानी समझ लो, सारा ते तंत्र सियासी भी ते टॉप दा ब्यूरोक्रेट वी कादे ते लगे होए ने जी, असीं पराली दा हल लभ रहे हां जी। राज हाले तुसीं पिछले 6 महीने दीआं अखबारां वेख लो, खबरां वेख लो, इत्थे भी डिस्कस होईआं ने की हो रहा जी, असी पराली का हल लभ रहे हैं, तो राजपाल साहब कह रहे हैं जी पानी तो बहुत क्राइसिस है, इन्ना तो दो तिहाई हिस्सा डार्क जोन बन गया जी, तुसी पराली का हल क्यों लभ रहे हो, तुसी झोने का हल लभो। इत्थों तुहानूं जिहड़ी पोलिटिकल एस्टैबलिशमेंट ते ब्यूरोक्रेटिक एस्टैबलिशमेंट इन्हां दी नलायकी ते बेईमानी जी इत्थों वो समझ आती जिहड़ी वरियां तो आ रही है, मतलब 2-3 दहाके तो लगातार जिहड़ा धक्का भी है, बेइंसाफी भी है, तो प्लैनिंग की जिहड़ी लैक है, एक विजन हुंदा है उहदी घाट है जिहड़ी, उह साफ हुण सरकारी तौर ते मन ली गई है जी। ते दूजे पासे राजपाल होरां ने इह वी गल कही है कि जिहड़े पंजाब विच नशा तस्कर ने या पंजाब विच होर गैंगस्टर ने अते बेअदबियां दे जिहड़े दोषी है उहनां खिलाफ सख्त कदम चुकण बारे कोई कारवाई कीती जाएगी, सख्त जिहड़े एक्शन लए जाणगे, इस बारे की कहना चाहोगे? वैसे मन्निया जांदा कि राजपाल दा भाषण रस्मी हुंदा जी, हुण इहदे रस्मी होण दी जिहड़ी एक उदाहरण इह वी है, ठीक है बेअदबी दे दोषी फड़ो गए ते सारे नहीं, उहदी जिहड़ी साजिश है उहदे बारे हाले भी चुप है, किने कीती टॉप तो 23 डेरा फॉलोअर फड़े गए ने जी, उहनां दे मगर कौन सी? उह डेरा मुखी जिहड़ा बलात्कार ते कतल दे केस च सज़ा भुगत रहा, उह मरदे दम तक जेल च रहूगा, उन्होंने हाले तक कोई उसके रोल बारे कोई जानकारी सामने नहीं आई जी। मतलब ये जिहड़े क्राइसिस नूं एक ये भी तो ये नाल भी जिहड़ा मौड़ दा ब्लास्ट है जिहदियां तारां डेरे तक जा रही ने वो भी उहदे बारे भी हाले कोई खुल के गल करन नूं तैयार नहीं हैगा। बदबीर दोषी 23 जने ने कीती फड़ हो गए जी, तो जिहड़े अपने
ਵੱਡੇ ਸਾਜ਼ਿਸ਼ਕਰਤਾ ਨੇ ਉਹਦੇ 'ਚ, ਉਹਨਾਂ ਦੇ ਹਾਲੇ ਨਾਂ ਸਾਹਮਣੇ ਨਹੀਂ ਆਏ ਅਤੇ ਕੀ ਉਹਦੇ 'ਚ ਕੋਈ ਪੋਲੀਟੀਕਲ ਐਂਗਲ ਸੀਗਾ, ਨਹੀਂ ਸੀਗਾ, ਕਿਸੇ ਨੇ ਬਚਾਇਆ ਤਾਂ ਨਹੀਂ ਜੀ, ਮਤਲਬ ਇਹ ਸਾਰੀਆਂ ਗੱਲਾਂ ਸਾਹਮਣੇ ਆਉਣੀਆਂ ਚਾਹੀਦੀਆਂ ਨੇ। ਜਿਹੜੀ ਠੀਕ ਹੈ ਅਸੀਂ ਮੰਨਦੇ ਹਾਂ ਰਾਜਪਾਲ ਸਾਹਿਬ ਨੇ ਕਿਹਾ ਤਾਂ ਕਰਨਗੇ, ਪਰ ਜਿਹੜਾ ਹਾਲੇ ਤੱਕ 2 ਸਾਲ 'ਚ ਪੂਰੀ ਤਰ੍ਹਾਂ ਉਹਦਾ ਬਿਲਕੁਲ ਸੋਲਵ ਨਾ ਹੋਣਾ, ਦੇਖੋ ਇਹ ਵੀ ਜਿਹੜੇ ਦੋਸ਼ੀ ਵੀ ਕਦੋਂ ਫੜ ਹੋਏ ਨੇ, ਬਰਗਾੜੀ ਮੋਰਚਾ 1 ਜੂਨ ਨੂੰ ਲੱਗਦਾ ਅਤੇ ਹਫ਼ਤੇ ਕੁ ਬਾਅਦ ਉਹ ਅਰੈਸਟ ਸ਼ੁਰੂ ਹੋ ਜਾਂਦੀਆਂ ਨੇ ਜੀ। ਇੱਥੋਂ ਇਹ ਮਤਲਬ ਠੀਕ ਸਾਈਨ ਨਹੀਂ ਜਾਂਦੇ। ਠੀਕ ਹੈ ਇਹ ਵੱਡੀ ਗੱਲ ਹੈ ਕਿ ਉਹਨੇ ਸੋਲਵ ਕਰ ਲਿਆ, ਪਰ ਇਹਦੀ ਜਿਹੜੀ ਤੋੜ ਤੱਕ ਜਾਣਾ, ਤਹਿ ਤੱਕ ਜਾਣਾ, ਉਸ ਜਿਹੜੀ ਇਹਨੂੰ ਚੀਜ਼ ਨੂੰ ਪੂਰੀ ਤਰ੍ਹਾਂ ਨੱਥਣ ਦੀ ਅਤੇ ਨੰਗਾ ਕਰਨ ਦੀ ਲੋੜ ਆ ਜੀ। ਅਤੇ ਜਿਹੜੀ ਆ ਸੈਸ਼ਨ ਦੀ ਸ਼ੁਰੂਆਤ ਹੈ ਉਹ ਹੰਗਾਮੇ ਨਾਲ ਹੋਈ, ਜਿੱਥੇ ਕਿ ਕਿਸਾਨੀ ਕਰਜ਼ੇ ਦਾ ਮੁੱਦਾ ਉਹ ਸਦਨ ਦੇ ਅੰਦਰ ਵੀ ਅਤੇ ਸਦਨ ਦੇ ਜਿਹੜੇ ਬਾਹਰ ਵੀ ਗੂੰਜਿਆ, ਔਰ ਅਕਾਲੀ ਦਲ ਅਤੇ ਲੋਕ ਇਨਸਾਫ਼ ਪਾਰਟੀ ਨੇ ਜਿੱਥੇ ਸਦਨ ਵਿੱਚੋਂ ਵਾਕਆਊਟ ਕੀਤਾ, ਉੱਥੇ ਹੀ ਸਦਨ ਦੇ ਬਾਹਰ ਜਿਹੜੇ ਖੁਦਕੁਸ਼ੀ ਕਰ ਰਹੇ ਜਿਹਨਾਂ ਦੇ ਕਿਸਾਨ ਆ ਉਹਨਾਂ ਦੇ ਪਰਿਵਾਰਾਂ ਪੀੜਿਤ ਪਰਿਵਾਰ ਨੇ ਉਹਨਾਂ ਨਾਲ ਰਲ ਕੇ ਜਿਹੜਾ ਉੱਥੇ ਧਰਨਾ ਵੀ ਦਿੱਤਾ। ਕੀ ਤੁਹਾਨੂੰ ਲੱਗਦਾ ਇਹ ਵਾਕਈ ਇੱਕ ਹਮਦਰਦੀ ਦਿਖਾਉਣ ਦੀ ਇੱਕ ਕੋਸ਼ਿਸ਼ ਸੀ ਜਾਂ ਫਿਰ ਦੋਹਰੀ ਰਾਜਨੀਤੀ ਖੇਡੀ ਜਾ ਰਹੀ? ਦੇਖੋ ਇਹ ਦੋਹਰੀ ਰਾਜਨੀਤੀ ਕਹਿ ਲਓ, ਦੋਹਰੀ ਰਾਜਨੀਤੀ ਬੜਾ ਸੌਫਟ ਜਿਹਾ ਲਫ਼ਜ਼ ਹੈ ਇਹਨਾਂ ਲਈ, ਇਹ ਉਸ ਤੋਂ ਵੀ ਘਟੀਆ ਰਾਜਨੀਤੀ ਚੱਲ ਰਹੀ ਹੈ ਜਿਹੜੀ ਪੰਜਾਬ 'ਚ ਕਿਸਾਨਾਂ 'ਤੇ। ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਪਾਣੀ ਦੀ ਪਲੈਨਿੰਗ ਲੈ, ਉਹੀ ਚੀਜ਼ ਇੱਥੇ ਵੀ ਜ਼ਿੰਮੇਵਾਰ ਉਹੀ ਪੋਲਿਸੀਜ਼ ਨੇ ਸਾਰੀਆਂ ਲੈ ਦੇ ਕੇ। ਰਾਜਨੀਤਿਕ ਲੋਕਾਂ ਨੂੰ ਕੁਛ ਕਰਨ ਦੀ ਲੋੜ ਨਹੀਂ ਹੈਗੀ, ਕਿਸਾਨਾਂ ਨੂੰ ਕਿਸੇ ਮਾਰ ਕੋਲ ਜਾਣ ਦੀ ਲੋੜ ਨਹੀਂ, ਕੁਛ ਨਹੀਂ ਕਰਨ ਦੀ ਲੋੜ। ਇਹ ਜਿਹੜੇ ਕੱਲ੍ਹ ਧਰਨੇ 'ਤੇ ਬੈਠੇ ਸੀ ਜੀ, ਇਹਨਾਂ 'ਚੋਂ ਕਾਫੀ ਕਿਸਾਨ ਨੇ ਰਾਜਨੀਤਿਕ, ਸਿਰਫ ਇਹ ਦੱਸ ਦੇਣ ਕਿ ਇਹਨਾਂ ਦੇ ਅਸਾਸੇ, ਇਹਨਾਂ ਦੀਆਂ ਜਾਇਦਾਦਾਂ, ਇਹਨਾਂ ਦੀ ਖੇਤੀ ਤੋਂ ਇਨਕਮ ਇਹਨਾਂ ਨੇ ਕਿਵੇਂ ਜਨਰੇਟ ਕੀਤੀ ਸੀ, ਉਹ ਕਈ 100 ਗੁਣਾ ਵੱਧ ਗਈ। ਬੜੀ ਸਿੰਪਲ ਗੱਲ ਹੈ, ਸੋਲਿਊਸ਼ਨ ਦੇ ਦੇਣ। ਇਹ ਜੁੜਿਆ ਹੋਇਆ ਕਿ ਤੁਸੀਂ ਤਾਂ ਖੇਤੀ ਦੇ ਪਰਿਵਾਰਾਂ 'ਚੋਂ ਆਏ ਅਤੇ ਕਿੱਥੇ ਪਹੁੰਚ ਗਏ ਜੀ, ਅਤੇ ਜਿਹੜਾ ਖੇਤੀ ਕਰਨ ਵਾਲਾ ਐਕਚੁਅਲ ਕਿਸਾਨ ਆ, ਮਿਹਨਤ ਕਰਦਾ, ਉਹ ਕਿੱਥੇ, ਉਹਦਾ ਹਾਲ ਕੀ ਹੈ? ਹੁਣ ਜਿਨ੍ਹਾਂ ਨੇ 15 ਸਾਲ ਰਾਜ ਕੀਤਾ ਇਹ ਕਿਉਂ ਨਹੀਂ ਜ਼ਿੰਮੇਵਾਰ? ਪਿਛਲੇ 10 ਸਾਲ 11 ਸਾਲ ਕੋਲੀਸ਼ਨ 'ਚ ਇਹ ਜ਼ਿੰਮੇਵਾਰ ਨੇ। ਜਿਹੜੀ ਹੁਣ ਦੀ ਪੰਜਾਬ ਸਰਕਾਰ ਹੈ, ਕੇਂਦਰ 'ਚ ਇਹਨਾਂ ਨੇ ਬੜੇ ਸਾਲ ਰਾਜ ਕੀਤਾ ਜੀ, ਇਹ ਸਾਰੇ ਰਲਾ ਕੇ ਜ਼ਿੰਮੇਵਾਰ ਨੇ, ਕੋਈ ਵੀ ਰਿਸਪੋਂਸੀਬਿਲਟੀ ਤੋਂ ਬਚ ਨਹੀਂ ਸਕਦਾ, ਇਹ ਸਾਰੇ ਜ਼ਿੰਮੇਵਾਰ ਨੇ ਜੀ। ਹੁੰਦਾ ਇਹ ਹੈ ਕਿ ਜਦੋਂ ਕਾਂਗਰਸ ਅਪੋਜੀਸ਼ਨ 'ਚ ਸੀ ਉਹ ਭਾਸ਼ਾ ਬੋਲਦੀ ਸੀ ਜਿਹੜੀ ਹੁਣ ਅਕਾਲੀ ਬੋਲ ਰਹੇ ਨੇ, ਜਦੋਂ ਇਹ ਸੀਗੇ ਅਪੋਜੀਸ਼ਨ 'ਚ ਮਤਲਬ ਕਾਂਗਰਸ ਅਕਾਲੀ ਸੱਤਾ 'ਚ ਸੀਗੇ ਉਹ ਭਾਸ਼ਾ ਬੋਲਦੀ ਸੀ ਜਿਹੜੀ ਕਾਂਗਰਸ ਹੁਣ ਬੋਲ ਰਹੀ ਹੈ ਜੀ। ਮਤਲਬ ਫਰਕ ਕੋਈ ਨਹੀਂ, ਉਹਨਾਂ ਨੂੰ ਲੱਗਦਾ ਕਿ ਪਬਲਿਕ ਮੈਮਰੀ ਸ਼ਾਰਟ ਹੈ, ਪਰ ਪਬਲਿਕ ਮੈਮਰੀ ਇੰਨੀ ਸ਼ਾਰਟ ਵੀ ਨਹੀਂ ਹੁੰਦੀ ਕਿ ਲੋਕਾਂ ਨੂੰ ਨਾ। ਇੱਕ ਸਿੰਪਲ ਸਲਿਊਸ਼ਨ ਹੈ ਇੱਕ ਬੜਾ, ਇਹ ਦੱਸ ਦੇਣ ਕਿ ਜਿਹੜੇ ਨੇਤਾ ਗਣ ਕਿਸਾਨੀ 'ਚੋਂ ਆਏ ਨੇ ਇਹਨਾਂ ਨੇ ਕਿਵੇਂ ਗਰੋ ਕੀਤਾ, ਉਹ ਫਾਰਮੂਲਾ ਕਿਸਾਨਾਂ ਨੂੰ ਦੱਸ ਦੇਣ, ਸਾਰੇ ਸਲਿਊਸ਼ਨਸ ਲੱਭ ਜਾਣਗੇ ਜੀ। ਅਤੇ ਕੀ ਜਿਹੜੀ ਵੀ ਸਰਕਾਰ ਸੱਤਾ ਵਿੱਚ ਉਹ ਆਏਗੀ ਉਹ ਵਿਰੋਧੀ ਧਿਰ 'ਤੇ ਜਾਂ ਵਿਰੋਧੀ ਧਿਰ ਜਿਹੜੀ ਮੌਜੂਦਾ ਸਰਕਾਰ ਹੈ ਉਸ ਉੱਤੇ ਇਲਜ਼ਾਮ ਹੀ ਲਗਾਏ ਜਾਣਗੇ ਕਿ ਜਿਹੜੀ ਉਸ ਸੂਬੇ ਦੇ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਬਾਰੇ ਵੀ ਕੋਈ ਧਿਆਨ ਦੇਗਾ? ਇਹਦਾ ਨਾਂ ਕੀ ਹੈ? ਲੈਜਿਸਲੇਟਿਵ ਅਸੈਂਬਲੀ। ਹਾਂਜੀ, ਵਿਧਾਨ, ਵਿਧਾਨ 'ਤੇ ਤੁਸੀਂ ਜਿੱਥੇ ਡਿਸਕਸ਼ਨਸ ਕਰਨੀਆਂ ਨੇ, ਬਣਾਉਣਾ, ਅਮੈਂਡ ਕਰਨਾ, ਕੁਛ ਵੀ ਕਰਨਾ, ਵਿਧਾਨਕ ਹੱਲ ਲੱਭਦੇ ਨੇ ਅਤੇ ਉਹਨੂੰ ਲਾਗੂ ਵੀ ਕਰਨਾ ਜੀ। ਲਾਗੂ ਚਲੋ ਐਗਜੈਕਟਿਵ ਕਰਦੀ ਹੈ, ਮਤਲਬ ਵਿਧਾਨਕਾਰੀ ਜਿਹੜੀ ਮੂਲ ਹੈ ਜੜ ਹੈ। ਮਿਨੀਮਮ ਬਿਜ਼ਨਸ ਹੋ ਰਿਹਾ, ਮਤਲਬ ਜਿਹੜਾ MLAs ਦਾ ਕੰਮ ਆ ਲੈਜਿਸਲੇਟ ਕਰਨ ਦਾ, ਲੈਜਿਸਲੇਟਿਵ ਅਸੈਂਬਲੀ 'ਚ ਬਹਿ ਕੇ ਵਿਧਾਨ 'ਤੇ ਡਿਸਕਸ ਕਰਨ ਦਾ, ਉਹ ਬਹੁਤ ਘੱਟ ਹੋ ਰਿਹਾ। ਇਹ ਤਾਂ ਮਹੀਨਿਆਂ ਬੱਧੀ ਸੈਸ਼ਨ ਹੋਣੇ ਚਾਹੀਦੇ ਨੇ। ਜਦੋਂ ਤੁਸੀਂ ਇਹ ਮੰਨਦੇ ਹੋ ਕਿ ਸਟੇਟ ਐਡੇ ਜ਼ਿਆਦਾ ਕ੍ਰਾਈਸਿਸ 'ਚ ਆ ਜੀ, ਰਾਜਪਾਲ ਸਾਹਿਬ ਦਾ ਭਾਸ਼ਣ ਹੈ ਜਿਹੜਾ ਉਹ ਕ੍ਰਾਈਸਿਸ ਨੂੰ ਮੰਨ ਰਿਹਾ, ਐਕਨੋਲੇਜ ਕਰ ਰਿਹਾ। ਵਿਰੋਧੀ ਧਿਰ ਵੀ ਕਹਿ ਰਹੀ ਜੀ ਕ੍ਰਾਈਸਿਸ ਬੜਾ ਡੂੰਘਾ, ਅਤੇ ਸੈਸ਼ਨ ਕਿਉਂ ਨਾ ਲੰਬੇ ਹੋਣ? ਬਿਲਕੁਲ, ਕਿ ਉਹਨਾਂ 'ਚੋਂ ਕੋਈ ਸਲਿਊਸ਼ਨਸ ਆਵੇ, ਸਲਿਊਸ਼ਨ ਆਵੇ। ਹੋ ਕੀ ਰਿਹਾ, ਸੈਸ਼ਨ ਘਟਾਈ ਜਾ ਰਹੇ ਨੇ, ਫਿਰ ਉਹਦੇ 'ਚੋਂ ਵੀ ਪਹਿਲੇ ਦਿਨ ਉਹ ਕਿਸੇ ਵੇਲੇ ਤਾਂ ਇੱਦਾਂ ਵੀ ਹੁੰਦਾ ਕਿ ਸ਼ਰਧਾਂਜਲੀਆਂ ਦੇ ਕੇ ਉੱਠ ਪਏ ਜੀ। ਮਤਲਬ ਇਸ ਦੇ ਨਾਲ ਜਿਹੜਾ ਆ ਇਹ ਵੱਧ ਰਿਹਾ ਕੰਮ, ਭਾਈ ਕੰਮ ਘੱਟ ਰਿਹਾ, ਕੰਮ ਘੱਟ ਰਿਹਾ, ਜਿਹੜਾ ਲੈਜਿਸਲੇਸ਼ਨ ਦਾ ਕੰਮ ਆ ਉਹ ਘੱਟ ਹੋ ਰਿਹਾ, ਡਿਸਕਸ਼ਨਸ ਘੱਟ ਹੋ ਰਹੀਆਂ ਨੇ, ਅਤੇ ਨਾਅਰੇਬਾਜ਼ੀ, ਇਹ ਜਿਹੜੀ ਗੈਰ ਸੰਜੀਦਾ ਅਪਰੋਚ ਆ ਜੀ, ਗੈਰ ਸੰਜੀਦਾ ਪਹੁੰਚ ਆ, ਉਹ ਜ਼ਿਆਦਾ ਨਜ਼ਰ ਆ ਰਹੀ ਹੈ ਕਿ ਵਾਕਆਊਟ ਕਰਕੇ ਟਾਈਮ ਵੇਸਟ ਕਰ ਲਿਆ। ਹਰ ਪਾਰਟੀ ਬਦਲਦੀ ਹੈ, ਨਾਂ ਬਦਲਦਾ ਜੀ, ਕਿਰਦਾਰ ਨਹੀਂ ਬਦਲਦਾ। ਇਹ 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 ਅਸਲੀ ਕ੍ਰਾਈਸਿਸ ਸਾਡਾ ਇਹ ਹੈ। ਅਤੇ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਜਿਹੜੇ ਪੰਜਾਬ ਦੇ ਸਪੀਕਰ ਨੇ ਉਹਨਾਂ ਨੂੰ ਇੱਥੇ ਤੱਕ ਕਹਿਤਾ ਵੀ ਵਿਧਾਨ ਸਭਾ ਸੈਸ਼ਨ ਦੀ ਜਿਹੜੀ ਡਿਊਰੇਸ਼ਨ ਹੈ ਉਹਨੂੰ 21 ਦਿਨ ਕੀਤਾ ਜਾਵੇ। ਬੜੀ ਚੰਗੀ ਸੁਝਾਅ ਆ ਵੀ, ਇੱਕ ਪਾਸੇ ਤਾਂ ਤੁਸੀਂ ਸਦਨ ਤੋਂ ਵਾਕਆਊਟ ਕਰ ਦਿਓ, ਕੋਈ ਗੱਲ ਨਹੀਂ, ਬੜਾ ਚੰਗਾ ਸੁਝਾਅ ਆ। 10 ਸਾਲ ਇਹਨਾਂ ਕੋਲ ਸੀਗਾ, ਕਿਉਂ ਨਾ ਇਹ ਪ੍ਰੈਸੀਡੈਂਟ ਨੇ ਕਾਇਮ ਕੀਤਾ ਜੀ, ਇਹ ਪ੍ਰੈਸੀਡੈਂਟ ਕਾਇਮ ਕਰਦੇ ਅਤੇ ਹੁਣ ਲੋਕ ਵੀ ਕਾਂਗਰਸ ਨੂੰ ਸ਼ੀਸ਼ਾ ਦਿਖਾਉਣ ਜੋਗੇ ਹੁੰਦੇ, ਸਰਕਾਰ ਦੇ ਗੱਲ 'ਚ ਅੰਗੂਠਾ ਦੇਣ ਜੋਗੇ ਹੁੰਦੇ ਵੀ ਜਦੋਂ ਉਹ 21 ਦਿਨ ਕਰਦੇ ਸੀ
ਜਾਂ ਇੰਨੇ ਦਿਨ ਇੰਨੇ ਮਹੀਨੇ ਬਹਿੰਦੇ ਸੀ ਜਿਹੜੀ ਬਾਦਲ ਸਾਹਿਬ ਦੇ ਪੰਜ ਵਾਰੀ ਮੁੱਖ ਮੰਤਰੀ ਬਣੇ ਨੇ ਕਿ ਜੇ ਉਹ ਇੰਨੇ ਲੰਬੇ ਸੈਸ਼ਨ ਕਰ ਸਕਦੇ ਸੀ ਤਾਂ ਤੁਸੀਂ ਕਿਉਂ ਨਹੀਂ ਕਰ ਸਕਦੇ? ਬਿਲਕੁਲ, ਮਤਲਬ ਆਪ ਪ੍ਰੈਸੀਡੈਂਟ ਕਾਇਮ ਕੋਈ ਨਾ ਕਰੋ ਚੰਗਾ। ਅਤੇ ਗੱਲ ਕਾਂਗਰਸ ਦਾ ਵੀ ਕ੍ਰਾਈਸਿਸ ਇਹ ਹੈ, ਕਾਂਗਰਸ ਜਦੋਂ ਆਪੋਜੀਸ਼ਨ 'ਚ ਸੀਗੀ ਉਦੋਂ ਭਾਸ਼ਾ ਹੋਰ ਸੀ ਜੀ, ਅਤੇ ਜਦੋਂ ਸੱਤਾ 'ਚ ਆ ਗਈ ਉਹਦਾ ਕਿਰਦਾਰ ਅਤੇ ਚਾਲ ਚਰਿੱਤਰ ਉਹ ਬਦਲ ਗਿਆ। ਇਹ ਇਹ ਕ੍ਰਾਈਸਿਸ ਹੈ ਸਾਡੀ ਸੁਸਾਇਟੀ ਦਾ ਵੀ ਅਤੇ ਗਵਰਨਮੈਂਟ ਦਾ ਅਤੇ ਪੋਲਿਟੀ ਦਾ ਜੀ। ਪਰ ਆਈਪੀ ਸਿੰਘ ਜੀ, ਇੱਕ ਗੱਲ ਇੱਥੇ ਦੇਖਣ ਵਾਲੀ ਇਹ ਜ਼ਰੂਰ ਹੈ ਕਿ ਜਦੋਂ ਕਿਸੇ ਸੂਬੇ ਦਾ ਰਾਜਪਾਲ ਇੱਕ ਇਜਲਾਸ ਦੀ ਸ਼ੁਰੂਆਤ ਕਰ ਰਿਹਾ ਹੋਵੇ ਆਪਣੀ ਰਸਮੀ ਭਾਸ਼ਣ ਤੋਂ, ਉਸ ਦੌਰਾਨ ਇੱਕ ਪਾਰਟੀ ਦਾ ਸਦਨ ਤੋਂ ਵਾਕਆਊਟ ਕਰ ਜਾਣਾ, ਤੁਹਾਨੂੰ ਨਹੀਂ ਲੱਗਦਾ? ਉਹ ਕਈ ਵਾਰੀ ਵਾਕਆਊਟ ਜ਼ਰੂਰੀ ਵੀ ਹੁੰਦਾ, ਪਰ ਜਨਰਲੀ ਮਤਲਬ ਕਈ ਵਾਰੀ ਜ਼ਰੂਰੀ ਹੁੰਦਾ ਜੀ, ਪਰ ਜਨਰਲੀ ਇਹ ਫੈਸ਼ਨ ਬਣ ਗਿਆ ਬਈ ਅਬਸਟੇਨ ਕਰਨਾ ਉਹਦੇ ਤੋਂ। ਉਹ ਸੰਜੀਦਾ ਬਹਿਸ ਤੋਂ ਪਰੇ ਜਾ ਕੇ ਨਾ ਜੀ, ਵੀ ਕਿ ਲੋਕਾਂ 'ਚ ਖਬਰਾਂ ਬਣ ਜਾਣ ਕੀ ਜਾਵੇ ਵੀ ਅਸੀਂ ਬੜੇ ਪਹਿਰੇਦਾਰ ਹਾਂ ਤੁਹਾਡੇ, ਜੀ ਉਹ ਇਹੋ ਜਿਹੀ ਅਪਰੋਚ ਜ਼ਿਆਦਾ ਆ ਜਾਂਦੀ ਹੈ। ਸੰਜੀਦ ਸਿਆਸੀ ਖੇਤਰ 'ਚ ਸਿਆਸੀ ਡਿਸਕਸ਼ਨ 'ਚ ਜਿਹੜੀ ਸੰਜੀਦਗੀ ਦੀ ਘਾਟ ਹੈ ਉਹ ਸਾਡਾ ਬਹੁਤ ਵੱਡਾ ਕ੍ਰਾਈਸਿਸ ਹੈ ਜੀ। ਸੋ ਹੁਣ ਅੱਗੇ ਵਧਾਂਗੇ ਜੀ, ਗੱਲਬਾਤ ਕਰਾਂਗੇ ਲੁਧਿਆਣਾ ਵਿਖੇ ਵਾਪਰੀ ਹੌਲਨਾਕ ਜਿਹੜੀ ਜਬਰ ਜਨਾਹ ਦੀ ਘਟਨਾ, ਉਸ ਵਿੱਚ ਜਿਹੜੀ ਉੱਥੇ ਦੀ ਪੁਲਿਸ ਹੈ ਉਹ ਇਸ ਘਟਨਾ ਦੇ ਪਿਛਲੇ ਚਿਹਰੇ ਨੂੰ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ, ਔਰ ਜਿਸ ਦੇ ਨਤੀਜੇ ਵਜੋਂ ਇਸ ਮਾਮਲੇ ਦੇ ਮੁੱਖ ਦੋਸ਼ੀ ਦੇ ਨਾਲ ਹੀ ਦੋ ਹੋਰ ਬੰਦਿਆਂ ਦੀ ਗ੍ਰਿਫਤਾਰੀ ਕਰ ਲਿੱਤੀ ਗਈ ਹੈ। ਇਸ ਨੂੰ ਕਿਸ ਨਜ਼ਰ ਨਾਲ ਦੇਖੀਏ? ਇਹਨੂੰ ਇਸ ਨਜ਼ਰ ਨਾਲ ਵੀ ਦੇਖਿਆ ਜਾ ਸਕਦਾ ਕਿ ਹੁਣ ਪੁਲਿਸ ਨੂੰ ਕੋਈ ਬਹੁਤੀ ਆਪਣੀ ਪਿੱਠ ਥਾਪੜਨ ਦੀ ਲੋੜ ਨਹੀਂ ਹੈਗੀ ਜੀ, ਕਿ ਦੋ ਬੰਦੇ ਫੜ ਲੈ। ਪਹਿਲਾਂ ਤਾਂ ਇਹਨਾਂ ਨੇ ਐਕਸ਼ਨ ਢਿੱਲਾ ਕੀਤਾ ਜਦੋਂ ਜਿਹੜਾ ਜਦੋਂ ਉਹ ਜਦੋਂ ਕੰਪਲੇਂਟ ਪਹਿਲੀ ਵਾਰੀ ਇਨਫੋਰਮੇਸ਼ਨ ਆਈ ਉਦੋਂ ਉਹਨਾਂ ਨੇ ਟਾਈਮਲੀ ਐਕਟ ਜਿਹੜੇ ਕੋਈ ਥਾਣੇਦਾਰ ਸੀਗੇ ਨਹੀਂ ਕੀਤਾ। ਇਹ ਕਿੱਥੋਂ ਆਉਂਦੀ ਗੱਲ, ਕਦੋਂ ਥਾਣੇਦਾਰ ਰਿਐਕਟ ਨਹੀਂ ਕਰਦਾ ਟਾਈਮ ਸਿਰ ਜੀ? ਜਦੋਂ ਇਹ ਕਲਚਰ ਪੈਦਾ ਹੋਇਆ ਹੋਵੇ ਤੁਹਾਡੇ ਕੋਲ, ਐਡੀ ਸੀਰੀਅਸ ਕੰਪਲੇਂਟ ਆਵੇ ਤੁਸੀਂ ਰਿਐਕਟ ਨਾ ਕਰੋ ਟਾਈਮ ਸਿਰ, ਉਹਦਾ ਮਤਲਬ ਹੈ ਕਿ ਉਸ ਔਰਗੇਨਾਈਜੇਸ਼ਨ ਦੇ ਵਿੱਚ ਇਹ ਕਲਚਰ ਪ੍ਰਿਵੇਲ ਕਰ ਰਿਹਾ ਕਿ ਤੁਸੀਂ ਟਾਈਮ ਸਿਰ ਨਾ ਵੀ ਕਰੋ ਤਾਂ ਕੋਈ ਗੱਲ ਨਹੀਂ ਜੀ। ਮਤਲਬ ਕਿ ਜਿਹੜੀ ਪ੍ਰੋਫੈਸ਼ਨਲਿਜ਼ਮ ਦੀ ਘਾਟ ਆ ਪੁਲਿਸ 'ਚ ਉਹ ਸਾਫ਼ ਸਾਫ਼, ਇੱਦਾਂ ਦਾ ਘਿਨਾਉਣਾ ਅਪਰਾਧ ਕਦੋਂ ਹੁੰਦਾ? ਜਦੋਂ ਤੁਸੀਂ ਛੋਟੇ ਛੋਟੇ ਅਪਰਾਧਾਂ ਨੂੰ ਇਗਨੋਰ ਕਰਦੇ ਹੋ, ਉਹਨਾਂ ਨੂੰ ਕੁਛ ਨਹੀਂ ਕਹਿੰਦੇ। ਗੱਲ ਇਹ ਹੁੰਦੀ ਹੈ ਕਿ ਲੋਕਾਂ ਦੇ ਵਿੱਚ ਪੁਲਿਸ ਦਾ ਡਰ ਨਹੀਂ, ਲਾ ਦਾ ਡਰ ਹੋਣਾ ਚਾਹੀਦਾ, ਪੁਲਿਸ ਦਾ ਲਾ ਇਨਫੋਰਸਿੰਗ ਦੇ ਏਜੰਸੀ ਦੇ ਤੌਰ 'ਤੇ ਡਰ ਹੋਣਾ ਚਾਹੀਦਾ। ਪਰ ਇੱਥੇ ਪੁਲਿਸ ਦੀ ਦਹਿਸ਼ਤ ਹੋਰ ਤਰ੍ਹਾਂ ਦੀ ਹੈ ਜੀ, ਕਾਨੂੰਨੀ ਪੱਖ ਘੱਟ ਆ ਉਹਦਾ ਅਤੇ ਲਾ ਕਾਨੂੰਨੀ ਵਾਲਾ ਪੱਖ ਜ਼ਿਆਦਾ ਆ ਜੀ। ਮਤਲਬ ਇਹ ਸਾਡੇ ਸਮਾਜ ਲਈ ਵੀ ਸ਼ਰਮ ਵਾਲੀ ਗੱਲ ਆ, ਬਹੁਤ ਜਿੰਨੀ ਕਹੀ ਜਾਵੇ ਥੋੜ੍ਹੀ, ਅਤੇ ਉਹ ਤੋਂ ਜ਼ਿਆਦਾ ਸ਼ਰਮ ਵਾਲੀ ਗੱਲ ਆ ਜਿਹੜੇ ਪੁਲਿਸ ਚਲਾ ਰਹੇ ਨੇ ਕਿ ਤੁਸੀਂ ਕਲਚਰ ਕਿਹੋ ਜਿਹਾ ਪੈਦਾ ਕੀਤਾ ਹੋਇਆ। ਤੁਸੀਂ ਦੇਖੋ ਪਿੱਠ ਥਾਪੜ ਦੀ ਵੱਡੀ ਗੱਲ ਕਰਨਗੇ ਹਮੇਸ਼ਾ, ਅਸੀਂ ਆਹ ਕਾਬੂ ਕਰ ਲਿਆ, ਅਸੀਂ ਉਹ ਕਾਬੂ ਕਰ ਲਿਆ, ਬਟ ਬੇਸਿਕ ਇਨਫੋਰਸਮੈਂਟ ਆ ਜਿਹੜੀ ਲਾਅ ਦੀ ਗਰਾਊਂਡ 'ਤੇ ਉਹ ਪੂਅਰ ਹੈ, ਉਹਦੀ ਵੱਡੀ ਨਿਸ਼ਾਨੀ ਹੈ ਜੀ। ਅਤੇ ਇਹ ਤਾਂ ਮਾਮਲੇ ਜਿਹੜੇ ਕਿ ਹਾਈਲਾਈਟ ਹੁੰਦੇ ਨੇ ਔਰ ਖਬਰਾਂ ਦੀਆਂ ਅਖਬਾਰਾਂ ਦੀਆਂ ਸੁਰਖੀਆਂ ਬਣ ਜਾਂਦੇ ਨੇ, ਕਈ ਅਜਿਹੇ ਮਾਮਲੇ ਨੇ ਜਿਹੜੇ ਪੁਲਿਸ ਵੱਲੋਂ ਦਰਜ ਹੀ ਨਹੀਂ? ਨਹੀਂ, ਇਹ ਬਹੁਤ ਹੌਲਨਾਕ ਹੈ ਤਾਂ ਬਣ ਗਿਆ। ਕਈ ਜਿਹੜੇ ਇਨਸਾਫ ਦੀ ਪਹਿਲੀ ਪਹੁੰਚ ਕਿਹਦੇ ਤੱਕ ਹੁੰਦੀ ਹੈ ਇੱਕ ਬੰਦੇ ਦੀ, ਉਹ ਪੁਲਿਸ ਤੱਕ ਹੁੰਦੀ ਹੈ ਜੀ। ਮਤਲਬ ਬਹੁਤ ਸਾਰੇ ਕੇਸਿਸ ਨੇ ਜਿਹੜੇ ਠੀਕ ਨਹੀਂ ਹੁੰਦੇ, ਜੇ ਜੈਨੂਇਨ ਕੰਪਲੇਂਟ ਦਾ ਰਜਿਸਟਰ ਨਹੀਂ ਹੋਏਗੀ ਤਾਂ ਝੂਠਾ ਕੇਸ ਰਜਿਸਟਰ ਹੋ ਜਾਏਗਾ। ਬਿਲਕੁਲ, ਮਤਲਬ ਇਹ ਹੁਣ ਜਿਹੜਾ ਪੁਲਿਸ ਦੇ ਵਿਚਲਾ ਟਕਰਾਅ ਆਪਸ 'ਚ ਜਿਹੜਾ ਉੱਤੇ ਜਾ ਕੇ ਐਡੇ ਸੀਰੀਅਸ ਐਲੀਗੇਸ਼ਨਸ ਇੱਕ ਦੂਜੇ 'ਤੇ ਆਏ, ਔਰ ਇਹਨਾਂ ਦੇ ਆਫਿਸਰਸ ਇਹ ਕਹਿੰਦੇ ਰਹੇ ਨੇ ਕਿ ਸਾਨੂੰ ਆਪਣੀ ਪੁਲਿਸ 'ਤੇ ਯਕੀਨ ਨਹੀਂ ਹੈਗੀ, ਡੀ ਜੀ ਪੀ ਸੁਮੇਰ ਸੈਣੀ ਰਹੇ ਨੇ ਉਹ ਕਹਿੰਦੇ ਜੀ ਇਨਕੁਆਇਰੀ CBI ਕੋ ਕਰਾਓ। ਹਾਂਜੀ, ਆ ਜਿਹੜੇ ਹੁਣ ਬਹਿਬਲ ਕਲਾਂ 'ਚ ਚਰਨਜੀਤ ਸ਼ਰਮਾ ਵਗੈਰਾ ਨੇ ਅਤੇ ਹੋਰ ਆਫਿਸਰ ਇਹ ਕਹਿੰਦੇ ਜੀ ਬਾਹਰਲੀ ਏਜੰਸੀ ਸਾਨੂੰ ਪੁਲਿਸ ਦੀ ਨਿਰਪੱਖਤਾ 'ਤੇ ਜਾਂਚ ਨਹੀਂ ਜੀ। ਜਿਹੜੇ ਉਹ ਸੀਗਾ ਰਾਜਜੀਤ ਸਿੰਘ ਮੋਗੇ SSP ਉਹ ਕਹਿੰਦੇ ਜੀ ਨਿਰਪੱਖ ਏਜੰਸੀ ਤੋਂ ਕਰਾਓ। ਫਿਰ ਅਸੀਂ ਨਿਰਪੱਖਤਾ ਦੀ ਆਸ ਕਰੀਏ ਆਮ ਨਾਗਰਿਕ, ਜਦੋਂ ਪੁਲਿਸ ਦੇ ਆਫਿਸਰਸ ਇਹ ਕਹਿ ਰਹੇ ਨੇ ਕਿ ਸਾਡੀ ਜਿਹੜੀ ਔਰਗੇਨਾਈਜੇਸ਼ਨ ਨਿਰਪੱਖ ਨਹੀਂ ਹੈਗੀ, ਹਾਂਜੀ, ਅਤੇ ਕੀ ਕ੍ਰੈਡੀਬਿਲਟੀ ਰਹਿ ਗਈ ਇਹਦੀ ਜੀ? ਸਾਰਾ ਕੁਛ ਰਲਿਆ ਹੋਇਆ, ਮਤਲਬ ਇਹ ਸਾਰਾ ਕੁਛ ਇਕੱਠੀ ਹੈ ਗੱਲ, ਆਈਸੋਲੇਸ਼ਨ 'ਚ ਨਹੀਂ ਤੁਸੀਂ ਦੇਖ ਸਕਦੇ। ਬਿਲਕੁਲ, ਅਤੇ ਅੱਗੇ ਵਧਾਂਗੇ, ਗੱਲਬਾਤ ਕਰਾਂਗੇ ਬਹਿਬਲ ਕਲਾਂ ਗੋਲੀਕਾਂਡ ਅਤੇ ਬਰਗਾੜੀ ਵਿਖੇ ਜਿਹੜਾ ਬੇਅਦਬੀ ਮਾਮਲਾ ਸੀ ਉਸ ਬਾਰੇ। ਵਿਸ਼ੇਸ਼ ਜਾਂਚ ਏਜੰਸੀ ਨੇ ਜਿਹੜੀ ਟੀਮ ਬਣਾਈ ਗਈ ਸੀ ਇਸ ਬਾਰੇ, ਉਹਨਾਂ ਨੇ ਆਪਣੀ ਜਿਹੜੀ ਤਫਤੀਸ਼ ਹੈ ਉਹ ਹੋਰ ਤੇਜ਼ ਕਰ ਦਿੱਤੀ ਹੈ। ਤਕਰੀਬਨ 7 ਸੀਨੀਅਰ ਅਧਿਕਾਰੀਆਂ ਨਾਲ ਜਿਹੜੀ ਪੁੱਛ ਪੜਤਾਲ ਕੀਤੀ ਗਈ ਹੈ, ਇਸ ਬਾਰੇ ਕੀ ਕਹਿਣਾ ਚਾਹੋ? ਦੇਖੋ, ਪੁਲਿਸ ਦਾ 3 ਸਾਲ ਹੋ ਗਏ ਇਸ ਘਟਨਾ ਨੂੰ ਹੋ ਚੁੱਕੇ ਨੇ ਜੀ, ਮਤਲਬ 3.5 ਸਾਲ ਹੁਣ ਤਾਂ ਹੋਣ ਵਾਲੇ ਨੇ। ਪਹਿਲਾਂ ਤਾਂ ਅਕਾਲੀ ਰਾਜ 'ਚ ਤਾਂ ਪੁਲਿਸ ਅਣਪਛਾਤੀ ਰਹੀ ਜੀ, ਹੈ ਨਾ, ਪੁਲਿਸ ਵੀ ਕਦੇ ਅਣਪਛਾਤੀ ਹੁੰਦੀ ਹੈ। ਅਤੇ ਫਿਰ ਚਲੋ ਆਇਡੈਂਟੀਫਾਈ ਹੋਏ, ਹਾਂਜੀ, ਉਹ ਜ਼ੋਰਾ ਸਿੰਘ ਕਮਿਸ਼ਨ ਬਣਿਆ, ਉਹਦੇ 'ਤੇ ਅਕਾਲੀ ਸਰਕਾਰ ਨੇ ਕੋਈ ਚੱਜ ਨਾਲ ਐਕਸ਼ਨ ਨਹੀਂ ਲਿਆ। ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਿਆ, SIT ਬਣੀ, ਐਕਸ਼ਨ ਤੁਰ ਰਿਹਾ ਅੱਗੇ। ਹੁਣ ਜਿਹਦੇ ਇਹਨਾਂ 'ਚੋਂ ਪੁਲਿਸ ਔਫਿਸਰ ਨੇ ਪਰਮਰਾਜ ਉਮਰਾਨੰਗਲ IG ਨੇ ਉਹਨਾਂ ਨੂੰ ਪੁੱਛਗਿੱਛ ਲਈ ਬੁਲਾਇਆ। ਹਾਲੇ ਤੱਕ ਸਾਨੂੰ ਕਿਸੇ ਨੇ ਇਹ ਨਹੀਂ ਦੱਸਿਆ, ਲੋਕਾਂ ਨੂੰ ਭਾਵ ਕਿਸੇ ਨੇ ਇਹ ਨਹੀਂ ਦੱਸਿਆ ਕਿ ਲੁਧਿਆਣੇ ਦੇ ਕਮਿਸ਼ਨਰ ਸੀਗੇ ਉਹ, ਅਤੇ ਉਹ ਕੋਟਪੂਰੇ ਕੀ ਕਰਨ ਗਏ ਸੀ ਜੀ।
ठीक है। रोहित चौधरी ने जिहड़े उन्हां दे भी ADGP सी ने उह उन्हां दे बारे जस्टिस रणजीत सिंह कमीशन की रिपोर्ट से फाइंडिंग आ भी उन्हां दी गल्लां दे विच इनकंसिस्टेंसी है ते मैच नहीं कर रही हैं गल्लां उन्हां ने स्टेटमेंट्स बदलियां ने जी। गल इह पुलिसिंग दी है मतलब जिहड़ी आपां पहलां गल करके हटे हां ना कि पुलिसिंग दा तुहाडा पद्धर की है उहदी इंटैग्रिटी की है मतलब बेसिक इनफोर्समेंट पुलिस राही हुंदी है और जिहड़ा भी बंदे नूं कोई तकलीफ हुंदी है कोई भी होवे भावें पुलिस दे खिलाफ भी बोले जदों उहनूं कंप्लेंट आनी है कोई धक्का उहदे नाल होणा उहने पुलिस कोल ही जाणा जी। पर ਇਹ ਪੁਲਿਸ ਦੀ ਕ੍ਰੈਡੀਬਿਲਟੀ ਤੇ ਵੱਡੇ ਕੁਐਸਚਨ ਮਾਰਕ ਨੇ ਇਹਨਾਂ ਘਟਨਾਵਾਂ ਨਾਲ ਲੱਗਦੇ। ਹੁਣ ਇੱਕ ਇਹ ਇੱਕ ਵੀ ਇੱਕ ਇਹ ਵੀ ਆ ਰਹੀ ਜੀ ਕਿਤੇ ਵੀ ਪੁਲਿਸ ਦਾ ਮੋਰੇਲ ਡਾਊਨ ਕਤਲ ਕਰਨ 'ਤੇ ਕਾਹਦਾ ਮੋਰੇਲ ਡਾਊਨ ਹੁੰਦਾ ਜੀ ਜੀ ਉਹ ਕਿਉਂ ਕਿਉਂ ਉਹਨਾਂ ਨੇ ਲਿਆ ਜਾਵੇ ਮਤਲਬ ਇਹ ਹਾਲਾਤ ਸਾਰਿਆਂ ਦੇ ਬਰਾਬਰ ਹੈ ਕੋਈ ਪੁਲਿਸ ਲਈ ਵੱਖਰਾ ਤਾਂ ਨਹੀਂ ਹੈਗਾ ਠੀਕ ਹੈ। ਹੁਣ ਇਹ ਕੁਐਸਚਨਿੰਗ ਆਈ ਹੈ ਅਤੇ ਉਮੀਦ ਹੈ ਵੈਸੇ ਜਿਸ ਹਿਸਾਬ ਨਾਲ SIT ਚੱਲ ਰਹੀ ਹੈ ਕਿ ਉਹ ਨਿਤਾਰਾ ਕਰ ਦੇਗੀ ਸੱਚ ਦਾ ਜੀ। ਅਤੇ ਹੁਣ ਗੱਲਬਾਤ ਕਰਾਂਗੇ ਜੀ ਨਕੋਦਰ ਵਿਖੇ ਵਾਪਰੇ ਬੇਅਦਬੀ ਕਾਂਡ ਦੀ ਜਿਸ ਦੇ 33 ਸਾਲ ਹੋਣ ਦੇ ਬਾਵਜੂਦ ਉਸਦੀ ਜਿਹੜੀ ਗੂੰਜ ਹੈ ਉਹ ਪੰਜਾਬ ਵਿਧਾਨ ਸਭਾ ਤੋਂ ਲੈ ਕੇ ਅਮਰੀਕਾ ਵਿਖੇ ਪੈ ਰਹੀ ਹੈ ਇਹ ਕੀ ਸਾਰਾ ਮਾਮਲਾ ਇਸ ਬਾਰੇ ਜ਼ਰੂਰ ਦੱਸੋ। ਇਹ ਬਿਲਕੁਲ ਬਹੁਤ ਜ਼ਿਆਦਾ ਸਿਮਿਲੈਰਿਟੀਜ਼ ਨੇ ਜਿਹੜਾ ਨਕੋਦਰ 'ਚ ਗੋਲੀਕਾਂਡ ਹੋਇਆ ਅਤੇ ਬਰਗਾੜੀ ਅਤੇ ਬਹਿਬਲ ਕਲਾਂ ਦੀ ਉੱਥੇ ਵੀ ਬਰਗਾੜੀ 'ਚ ਇੱਕ ਦਿਨ ਬੇਅਦਬੀ ਹੁੰਦੀ ਹੈ 12 ਅਕਤੂਬਰ ਨੂੰ ਅਤੇ 14 ਅਕਤੂਬਰ ਨੂੰ ਗੋਲੀ ਚੱਲ ਜਾਂਦੀ ਹੈ ਜੀ। ਨਕੋਦਰ 'ਚ 2 ਫਰਵਰੀ 1986 ਇੱਕ ਉੱਥੇ ਲੋਕਲ ਗੁਰਦੁਆਰਾ ਸਾਹਿਬ 'ਚ ਅੱਗ ਲੱਗਦੀ ਹੈ 5 ਬੀੜਾਂ ਸੜ ਜਾਂਦੀਆਂ ਨੇ ਜੀ ਅਤੇ ਲੋਕਾਂ ਦਾ ਇੱਕ ਵੱਡਾ ਉਹਦੇ 'ਚ ਖਦਸ਼ਾ ਸੀਗਾ ਕਿ ਇੱਥੇ ਅੱਗ ਸ਼ਰਾਰਤ ਹੈ। ਉੱਥੇ 4 ਫਰਵਰੀ ਨੂੰ ਸਿੱਖ ਨੌਜਵਾਨ ਪ੍ਰੋਟੈਸਟ ਕਰ ਰਹੇ ਸੀ ਉਹਨਾਂ 'ਤੇ ਪੁਲਿਸ ਨੇ ਗੋਲੀ ਚਲਾ ਦਿੱਤੀ ਜੀ। ਅਤੇ ਜਿਹੜੀਆਂ ਉਹਦੇ ਦੀਆਂ ਰਿਪੋਰਟਸ ਨੇ ਉਸ ਵੇਲੇ ਦੀਆਂ ਕਿ ਮਨੁੱਖੀ ਅਧਿਕਾਰ ਜਥੇਬੰਦੀ ਨੇ ਵੀ ਕੀਤੀ ਸੀਗੀ ਉਹਦੇ ਸੀਗੀ ਵੀ ਅਨਆਰਮਡ ਸੀਗੇ ਪੀਸਫੁੱਲ ਸੀਗੇ ਜੀ। ਉਸ ਵੇਲੇ ਫਿਰ ਸਰਕਾਰ ਨੇ ਗੋਲੀ ਚੱਲਣ ਤੋਂ ਬਾਅਦ ਚਾਰ ਨੌਜਵਾਨ ਮਾਰੇ ਗਏ ਉਹਦੇ 'ਚ। ਜਸਟਿਸ ਗੁਰਨਾਮ ਸਿੰਘ ਕਮਿਸ਼ਨ ਬਣਾਇਆ ਅਗਲੇ ਦਿਨ 5 ਫਰਵਰੀ ਨੂੰ ਅਨਾਊਂਸ ਕੀਤਾ ਕਿ ਅਸੀਂ ਕਮਿਸ਼ਨ ਬਣਾ ਰਹੇ ਹਾਂ ਜੀ। ਉਹਦੇ 3 ਕੰਮ ਸੀਗੇ ਇੱਕ ਬੇਅਦਬੀ ਦੇ ਟੈਚ ਜਾਣਾ ਵੀ ਜਿਹੜੀ ਅੱਗ ਲੱਗੀ ਭਾਵ ਉਹ ਕਿੱਦਾਂ ਲੱਗੀ, ਦੂਜਾ ਗੋਲੀ ਚਲਾਉਣ ਬਾਰੇ ਜਿਹੜੀ ਉਹ ਰਿਸਪੋਂਸੀਬਿਲਟੀ ਦੇ ਕਿਹਨਾਂ ਹਾਲਾਤਾਂ ਚੱਲੀ ਸਾਰਾ ਕੁਛ ਜੀ। ਅਤੇ ਤੀਜਾ ਕਿ ਪੁਲਿਸ ਨੇ ਉਹਨਾਂ ਜਿਹੜੇ ਨੌਜਵਾਨ ਮਾਰੇ ਗਏ ਜਿਹੜੇ ਕਿ ਅਣਪਛਾਤੇ ਨਹੀਂ ਸੀਗੇ ਆਲੇ ਦੁਆਲੇ ਦੇ ਪਿੰਡਾਂ ਦੇ ਸੀਗੇ ਉਹਨਾਂ ਦੀਆਂ ਫੈਮਿਲੀਜ਼ ਵੀ ਪੁਲਿਸ ਤੱਕ ਪਹੁੰਚ ਗਈਆਂ ਉਹਦੇ ਬਾਵਜੂਦ ਪੁਲਿਸ ਨੇ ਉਹਨਾਂ ਦੀਆਂ ਜਿਹੜੇ ਮ੍ਰਿਤਕ ਦੇਹਾਂ ਸੀਗੀਆਂ ਨੌਜਵਾਨਾਂ ਦੀਆਂ ਉਹ ਉਹਨਾਂ ਦੇ ਪਰਿਵਾਰਾਂ ਨੂੰ ਨਹੀਂ ਦਿੱਤੀਆਂ, ਉਹਨਾਂ ਦੇ ਪਰਿਵਾਰਾਂ ਨੂੰ ਨਾ ਦੇ ਕੇ ਆਪੇ ਸੰਸਕਾਰ ਕਰਤਾ। ਇਹ ਕਿਹੜਾ ਕਾਨੂੰਨ ਹੈ ਜੀ। ਕਮਿਸ਼ਨ ਬਣ ਗਿਆ, ਕਮਿਸ਼ਨ ਨੇ ਇਨਕੁਆਇਰੀ ਕਰਤੀ, ਰਿਪੋਰਟ ਦੇ ਦਿੱਤੀ। ਅੱਜ ਤੱਕ 33 ਸਾਲ 'ਚ ਸਰਕਾਰ ਨੇ, ਬਰਨਾਲਾ ਸਰਕਾਰ ਸੀਗੀ ਉਸ ਵੇਲੇ, ਬਰਨਾਲਾ ਸਰਕਾਰ ਟੁੱਟ ਗਈ, ਗਵਰਨਰੀ ਰਾਜ ਲੱਗ ਗਿਆ, ਉਸ ਤੋਂ ਬਾਅਦ ਨਾ ਗਵਰਨਰੀ ਰਾਜ ਵੇਲੇ ਨਾ ਕਿਸੇ ਮੁੱਖ ਮੰਤਰੀ ਵੇਲੇ ਉਹ ਰਿਪੋਰਟ ਅੱਜ ਤੱਕ ਵਿਧਾਨ ਸਭਾ 'ਚ ਸਰਕਾਰ ਨੇ ਪੇਸ਼ ਨਹੀਂ ਕੀਤੀ ਜਾਂ ਸਰਕਾਰ ਨੇ ਪਬਲਿਕ ਨਹੀਂ ਕੀਤਾ ਜੀ। ਹੁਣ ਉਹਦੇ 'ਚ ਜਿਹੜੇ ਉਦੋਂ ਸੀਗੇ SSP ਸੀਗੇ ਜਲੰਧਰ ਦੇ ਮਿਸਟਰ ਜ਼ਹਾਰ ਆਲਮ, ਹਾਂਜੀ, ਉਹਨਾਂ ਦੀ ਬਦਲੀ ਹੋਈ ਸੀ ਉਸ ਫਾਇਰਿੰਗ ਤੋਂ ਬਾਅਦ, ਅਤੇ 3 ਅਫਸਰ ਪੁਲਿਸ ਦੇ ਹੋਰ ਉਹਨਾਂ ਤੋਂ ਜੂਨੀਅਰ ਉਹ ਸਸਪੈਂਡ ਹੋਏ ਸੀ ਜੀ। ਅਤੇ ADC ਸੀਗੇ ਦਰਬਾਰ ਸਿੰਘ ਗੁਰੂ, ਦੋਵੇਂ ਅਕਾਲੀ ਲੀਡਰ ਨੇ ਇਸ ਵੇਲੇ। ਦਰਬਾਰ ਸਿੰਘ ਗੁਰੂ ਕਹਿ ਚੁੱਕੇ ਨੇ ਜੀ ਮੇਰਾ ਕੋਈ ਰੋਲ ਨਹੀਂ ਹੈਗਾ, ਜਿਵੇਂ ਤਾਂ ਪਤਾ ਲੱਗੇਗਾ ਕਮਿਸ਼ਨ ਤੋਂ ਆਵੇ ਫਿਰ ਉਹ ਦੱਸ ਦੇਣਗੇ ਕਿਹਦਾ ਰੋਲ ਹੈ, ਜਾਂ ਉਹ ਖੁਦ ਦੱਸ ਦੇਣ ਕਿ ਕਿੱਥੇ ਕਿਹੜੇ ਅਫਸਰ ਨੇ ਗਲਤੀ ਕੀਤੀ ਜਾਂ ਕਿਹਨਾਂ ਨੇ ਗਲਤੀ ਕੀਤੀ ਜਾਂ ਕਿਹੜੇ ਲੋਕਾਂ ਦੀ ਗਲਤੀ ਸੀਗੀ ਜੀ। ਇਹਦੇ 'ਚ ਬਹੁਤ ਮਤਲਬ ਇਹ ਬਿਲਕੁਲ ਹੀ ਬਰਗਾੜੀ ਅਤੇ ਬਹਿਬਲ ਕਲਾਂ ਨਾਲ ਰਲਦਾ। ਇੱਕ ਤਾਂ ਇੱਥੋਂ ਤੱਕ ਹੈ ਗੱਲ ਕਿ ਜਿਹੜੀ FIR ਹੈ ਇਸ ਕੇਸ 'ਚ ਉਹਦੇ 'ਚ ਜ਼ਿਕਰ ਹੈ ਇੱਕ ਨੌਜਵਾਨ ਦੇ ਨਾਂ ਦਾ ਕਿ ਉਹ ਜ਼ਖਮੀ ਹੈ ਜੀ। ਅਤੇ ਹੁਣ ਉਹਦੇ 'ਚ ਇਹ ਵੀ ਹੈ, ਇੱਕ ਐਲੀਗੇਸ਼ਨ ਇਹ ਆ ਰਿਹਾ ਹੁਣ ਪਤਾ ਨਹੀਂ ਉਹ ਕਮਿਸ਼ਨ ਦੀ ਰਿਪੋਰਟ 'ਚ ਕੀ ਆਏਗਾ ਕਿ ਉਹਨੂੰ ਫੜ ਕੇ ਮਾਰਿਆ ਗਿਆ ਜੀ। ਹੁਣ ਇੰਨਾ ਸੀਰੀਅਸ ਐਲੀਗੇਸ਼ਨ ਹੋਵੇ ਤਾਂ ਰਿਪੋਰਟ ਬਾਹਰ ਨਾ ਆਵੇ। ਬਿਲਕੁਲ, ਹੁਣ ਜਦੋਂ ਪਿਛਲੇ 6-7 ਮਹੀਨੇ ਤੋਂ ਰੌਲਾ ਪੈ ਰਿਹਾ ਬਰਗਾੜੀ ਬਹਿਬਲ ਕਲਾਂ ਦੀ ਜਿਹੜੀ ਤੋਂ ਬਾਅਦ ਜਿਹੜੀ ਰਿਪੋਰਟ ਵੀ ਜਿਹੜੀ ਹੋਈ ਬਾਹਰ ਜਸਟਿਸ ਰਣਜੀਤ ਸਿੰਘ ਦੇ ਦੇਣ ਤੋਂ ਬਾਅਦ ਇਸ਼ੂ ਇਹ ਵੀ ਬਣਨਾ ਸ਼ੁਰੂ ਹੋਇਆ ਜੀ। ਹੁਣ ਇਹ ਕਾਂਗਰਸ ਸਰਕਾਰ ਦੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੀ ਜ਼ਿੰਮੇਵਾਰੀ ਆ। ਇਹ ਵੈਸੇ ਉਸ ਸਰਕਾਰ 'ਚ ਜਦੋਂ ਇਹ ਗੋਲੀਕਾਂਡ ਹੋਇਆ ਸੀਗਾ ਐਗਰੀਕਲਚਰ ਮਿਨਿਸਟਰ ਸੀਗੇ, ਇਹਨਾਂ ਦੀ ਸਰਕਾਰ ਨੇ ਕਮਿਸ਼ਨ ਬਣਾਇਆ ਸੀ ਮਿਸਟਰ ਬਰਨਾਲਾ ਸੀਗੇ ਜੀ ਮੰਤਰੀ। ਇਸ ਰਿਪੋਰਟ ਨੂੰ ਸਾਹਮਣੇ ਲਿਆਂਦਾ ਜਾਵੇ, ਆਈਡੈਂਟੀਫਾਈ ਕੀਤਾ ਜਾਵੇ ਕਿ ਕੀ ਹੋਇਆ ਸੀਗਾ ਉਸ ਕਮਿਸ਼ਨ ਵੇਲੇ ਅਤੇ ਕਿਹੜੇ ਅਫਸਰ ਇਹਦੇ ਲਈ ਜ਼ਿੰਮੇਵਾਰ ਸਨ ਜੀ। ਤੁਸੀਂ ਐਵੇਂ ਨਹੀਂ ਗੋਲੀ ਛਾਤੀਆਂ ਦੇ ਲੈਵਲ 'ਤੇ ਮਾਰ ਸਕਦੇ ਨੌਜਵਾਨਾਂ 'ਤੇ। ਹਾਂ, ਵਾਇਲੈਂਟ ਆ, ਤੁਸੀਂ ਉਹਦੇ 'ਚ ਜਸਟੀਫਾਈ ਕਰੋਗੇ, ਕਾਨੂੰਨੀ ਇੱਕ ਤਰੀਕਾ ਹੋਏਗਾ, ਜਸਟੀਫਾਈ ਕਰੋਗੇ ਅਤੇ ਕੀ ਵੈਸੇ ਵੀ ਜੋ ਪ੍ਰੋਟੈਸਟ ਹੁੰਦਾ ਹੈ
ਤੁਸੀਂ ਦੇਖੋ ਇਹ ਜਿਹੜੀ ਸਭ ਤੋਂ ਵੱਡੀ ਰਾਇਟਿੰਗ ਹੋਈ ਹੈ ਪੰਜਾਬ 'ਚ ਉਹ 2009 ਮਈ 'ਚ ਹੋਈ ਹੈ ਜੀ, ਜਿਹੜਾ ਬੱਲਾਂ ਵਾਲੇ ਕਾਂਡ ਤੋਂ ਬਾਅਦ, ਠੀਕ ਹੈ, ਉਸ ਵਿਵਾਦ ਦੇ ਦੌਰਾਨ। ਉਹਦੇ ਦੌਰਾਨ ਬਹੁਤ ਜ਼ਿਆਦਾ ਫੌਜ, ਬਹੁਤ ਮਤਲਬ ਫੌਜ ਦੀ, BSF ਦੀ ਵੀ ਪ੍ਰੈਜੈਂਸ ਹੈਗੀ ਪੁਲਿਸ ਨਾਲ ਜੀ। ਸਰਕਾਰ ਨੇ ਉਸ ਵੇਲੇ, ਪੁਲਿਸ ਨੇ ਬਹੁਤ ਲਿਮਿਟਡ ਪਾਵਰ ਯੂਜ਼ ਕੀਤੀ ਹੈ ਕਿ ਜਾਨੀ ਨੁਕਸਾਨ ਪ੍ਰੋਟੈਸਟਰਸ ਦਾ ਘੱਟ ਹੋਵੇ। ਗੋਲੀ ਚੱਲੀ ਹੈ ਉਦੋਂ ਜੀ, ਦੋ ਤਿੰਨ ਮੌਤਾਂ ਵੀ ਹੋਈਆਂ ਨੇ ਗੋਲੀ 'ਚ, ਪੁਲਿਸ ਗੋਲੀ 'ਚ, ਪਰ ਬਹੁਤ ਜ਼ਿਆਦਾ ਰਿਸਟ੍ਰੇਨਡ ਯੂਜ਼ ਸੀਗੀ ਪਾਵਰ ਦੀ ਕਿ ਜਿੱਥੇ ਨਹੀਂ ਵੱਸ ਚੱਲਿਆ। ਹੁਣ ਜਿੱਥੇ ਇੱਥੇ ਪੀਸਫੁਲ ਪ੍ਰੋਟੈਸਟਰਸ ਨੇ ਜੇ ਉਹਨਾਂ ਦੇ ਛਾਤੀ ਦੇ ਲੈਵਲ 'ਤੇ ਗੋਲੀ ਮਾਰਨੀ ਜੀ, ਇਹ ਕਿਹੜੀ ਪੁਲਿਸਿੰਗ ਹੈ? ਅਤੇ ਫਿਰ ਤੁਸੀਂ ਰਿਪੋਰਟ ਨਾ ਬਾਹਰ ਕੱਢੋ, ਹੋ ਸਕਦਾ ਉਸ ਵੇਲੇ ਵੀ ਇਹ ਦਲੀਲ ਦਿੱਤੀ ਹੋਏ ਹੋਏਗੀ ਕਿ ਜੀ ਪੁਲਿਸ ਵਾਲਿਆਂ ਦਾ ਮੋਰੇਲ ਡਾਊਨ ਹੋਏਗਾ ਜੀ। ਪੁਲਿਸ ਵਾਲਿਆਂ ਦਾ ਮੋਰੇਲ ਮਰਡਰਸ ਲਈ ਹਾਈ ਰੱਖਣਾ ਕਿ ਪੁਲਿਸਿੰਗ ਲਈ ਹਾਈ ਰੱਖਣਾ, ਲਾ ਇਨਫੋਰਸਮੈਂਟ ਲਈ? ਬਿਲਕੁਲ, ਇਹਨੂੰ ਸਰਕਾਰ ਨੂੰ ਇਸੇ ਸੈਸ਼ਨ 'ਚ, ਕਿਉਂਕਿ ਉਸ ਪਰਿਵਾਰ ਵੀ ਮੰਗ ਕਰ ਰਹੇ ਨੇ ਅਤੇ ਇਹ ਅੱਜ ਸ਼ਾਇਦ ਉੱਠੇ ਵੀ ਅਸੈਂਬਲੀ 'ਚ, ਆਪ ਨੇ ਵੀ ਕੀਤੀ ਕਰ ਰਹੀ ਹੈ ਮੰਗ। ਐਡਵੋਕੇਟ ਫੂਲਕਾ ਮੁੱਖ ਮੰਤਰੀ ਨੂੰ ਚਿੱਠੀ ਵੀ ਲਿਖ ਚੁੱਕੇ ਨੇ ਜੀ, ਕੰਵਰ ਸੰਧੂ ਵੀ ਲਿਖ ਚੁੱਕੇ ਨੇ, ਕੰਵਰ ਸੰਧੂ ਉਸ ਵੇਲੇ ਰਿਪੋਰਟ ਨੂੰ ਜਨਤਕ ਵੀ ਕਰ ਚੁੱਕੇ ਨੇ ਬਤੌਰ ਪੱਤਰਕਾਰ, ਉਹਦੇ 'ਚੋਂ ਕੁਛ ਹਿੱਸੇ ਕ੍ਰੂਸ਼ੀਅਲ ਪਾਰਟਸ, ਇਹਨੂੰ ਜਨਤਕ ਕੀਤਾ ਜਾਵੇ ਅਤੇ ਇਹਦੇ 'ਤੇ ਐਕਸ਼ਨ ਲਿਆ ਜਾਵੇ। ਬਿਲਕੁਲ, ਜੇ ਬਰਗਾੜੀ ਦੇ ਇਹ ਜਾਂ ਸਰਕਾਰ ਇਹ ਦੱਸੇ ਕਿ ਇਹਦੇ 'ਤੇ ਐਕਸ਼ਨ ਕਿਉਂ ਨਹੀਂ ਹੋਣਾ ਚਾਹੀਦਾ ਅਤੇ ਕਿਉਂ ਨਹੀਂ ਪਬਲਿਕ ਕਰਨੀ ਚਾਹੀਦੀ ਜੀ, ਤੁਸੀਂ ਜਾਂ ਤਾਂ ਉਸ ਰਿਪੋਰਟ ਨੂੰ ਸੀਕ੍ਰੇਟ ਰੱਖਣ ਲਈ ਜਾਂ ਐਕਸ਼ਨ ਨਾ ਲੈਣ ਲਈ ਸਫਾਈ ਦਿਓ ਅਤੇ ਜਾਂ ਬਾਹਰ ਕਰੋ, ਵਿਚਕਾਰ ਲਈ ਤਾਂ ਹੋਰ ਕੋਈ ਤੀਸਰੀ ਤਾਂ ਸੰਭਾਵਨਾ ਹੀ ਹੈ ਨਹੀਂ ਜੀ। ਇਹ ਮੁੱਦਾ ਉਹਦੇ ਤੋਂ ਨਾ ਘੱਟ ਇੰਪੋਰਟੈਂਟ ਆ, ਉਨਾ ਹੀ ਹੈ ਜੀ। ਅਤੇ ਇੱਥੇ ਇਹ ਵੀ ਜ਼ਿਕਰ ਕਰਨ ਯੋਗ ਗੱਲ ਇਹ ਹੈ ਵੀ ਜਦੋਂ ਇਹ ਇੱਦਾਂ ਦੇ ਕਾਂਡ ਹੁੰਦੇ ਨੇ, ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਇਹਨਾਂ ਦੀ ਜਾਂਚ ਪੜਤਾਲ ਕਰਨ ਲਈ ਕਮਿਸ਼ਨ ਬਣਾਏ ਜਾਂਦੇ ਨੇ, ਜਿਵੇਂ ਕਿ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਾਇਆ ਗਿਆ, ਉਹਨਾਂ ਨੇ ਆਪਣੀ ਰਿਪੋਰਟ ਸੌਂਪੀ। ਪਰ ਉਸ ਤੋਂ ਬਾਅਦ ਵਿਰੋਧੀ ਧਿਰ ਕਹਿ ਲਈ ਜਾਂ ਉਹਨਾਂ ਬੰਦਿਆਂ ਦਾ ਕਹਿ ਲਈ ਜਿਨ੍ਹਾਂ ਦੇ ਨਾਮ ਰਿਪੋਰਟ ਵਿੱਚ ਦੋਸ਼ੀਆਂ ਵਜੋਂ ਆਏ ਨੇ, ਉਹਨਾਂ ਵੱਲੋਂ ਇਹ ਜਿਹੜੇ ਕਮਿਸ਼ਨ ਬਾਰੇ ਅਪਸ਼ਬਦ ਕਹੇ ਜਾਣੇ ਅਤੇ ਉਹਨਾਂ ਨੂੰ ਅਲੱਗ ਅਲੱਗ ਇਲਜ਼ਾਮ ਲਗਾਏ ਜਾਣੇ, ਇਹ ਕਿਤੇ ਤੁਸੀਂ ਇਹ ਵੀ ਦੇਖੋ ਨਾ, ਹੁਣ ਇਹ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਅਕਾਲੀ ਦਲ ਦਾ ਰਾਜ ਸੀ, ਅਕਾਲੀ ਦਲ ਦਾ ਰਾਜ ਸੀ ਜੀ, ਉਹਦੇ 'ਚ ਬਾਦਲ ਸਾਹਿਬ ਵੀ MLA ਸੀਗੇ, ਉਸੇ ਪਾਰਟੀ ਦੇ ਸੀਗੇ ਇਹ। ਹੁਣ ਇਹ ਕਿਉਂ ਨਹੀਂ ਮੰਗ ਕਰ ਰਿਹਾ, ਅਕਾਲੀ ਦਲ ਕਿਉਂ ਨਹੀਂ ਮੰਗ ਕਰ ਰਿਹਾ? ਤੁਸੀਂ ਉਸ ਵੇਲੇ ਵੈਸੇ ਸਿੱਖਾਂ ਦੇ ਦਾਅਵੇਦਾਰ ਹੋਣ ਦਾ ਦਾਅਵਾ ਕਰਦੇ ਹੋ ਜੀ। ਉਸ ਵੇਲੇ ਦੋ ਅਕਾਲੀ ਵਿਧਾਇਕ ਜਥੇਦਾਰ ਕੁਲਦੀਪ ਸਿੰਘ ਵਡਾਲਾ, ਉਹ ਨਕੋਦਰ ਦੇ MLA ਸੀਗੇ, ਅਤੇ ਸਰਦਾਰ ਸੁਰਜੀਤ ਸਿੰਘ ਮਨਹਾਸ ਜਿਹੜੇ ਸਪੀਕਰ ਹੈ ਬਾਅਦ 'ਚ ਜੀ, ਉਹਨਾਂ ਦੋਵਾਂ ਨੇ ਧਰਨਾ ਲਾਇਆ ਜਦੋਂ ਗੋਲੀ ਚੱਲਣ ਤੋਂ ਬਾਅਦ, ਤਾਂ ਜਾ ਕੇ ਇਹ ਸਰਕਾਰ ਨੇ ਕਮਿਸ਼ਨ ਬਣਾਇਆ। ਮਤਲਬ ਬਹੁਤ ਜ਼ਿਆਦਾ ਰੋਹ ਸੀਗਾ, 4 ਨੌਜਵਾਨ ਮਾਰੇ ਜਾਣ ਕੋਈ ਛੋਟੀ ਗੱਲ ਨਹੀਂ ਹੁੰਦੀ ਜੀ। ਪਰ ਇਹਨਾਂ ਨੇ ਹਾਲੇ ਤੱਕ, ਅਕਾਲੀ ਦਲ ਨੇ ਇੱਕ ਵੀ ਟਿੱਪਣੀ ਨਹੀਂ ਕੀਤੀ ਕਿ ਚਾਹੁੰਦੇ ਨੇ ਕਿ ਰਿਪੋਰਟ ਜਨਤਕ ਹੋਵੇ ਕਿ ਨਾ ਹੋਵੇ, ਅਤੇ ਇਹ ਕੋਈ ਮੰਗ ਨਹੀਂ। ਮਤਲਬ ਉਹ ਕੌਣ ਕਰ ਰਿਹਾ? ਆਪ ਵਾਲੇ ਲੈਜਿਸਲੇਚਰਸ ਬੋਲ ਰਹੇ ਨੇ ਜੀ, ਐਡਵੋਕੇਟ ਫੂਲਕਾ ਨੇ ਗੱਲ ਕੀਤੀ, ਜਿਵੇਂ ਮੈਂ ਦੱਸਿਆ ਕੰਵਰ ਸੰਧੂ ਨੇ ਗੱਲ ਕੀਤੀ, ਕੁਲਤਾਰ ਸੰਧਵਾਂ ਗੱਲ ਕਰਕੇ ਗਏ ਨੇ ਜੀ, ਅਪੋਜੀਸ਼ਨ ਗੱਲ ਕਰ ਰਹੀ ਹੈ, ਅਕਾਲੀ ਦਲ ਬਾਕੀ ਗੱਲ ਕਰ ਰਹੇ ਨੇ, ਇਹ ਅਕਾਲੀ ਦਲ ਕਿਉਂ ਚੁੱਪ ਹੈ? ਬਿਲ ਦੱਸਣ ਤਾਂ ਸਹੀ ਨਾ ਇਹ ਜੀ। ਅਤੇ ਹੁਣ ਗੱਲਬਾਤ ਕਰਾਂਗੇ ਜੀ ਪਟਿਆਲਾ ਦੀ, ਜਿੱਥੇ ਕਿ ਅਧਿਆਪਕ ਮੁੜ ਗਰਜੇ ਨੇ ਸਰਕਾਰ ਦੇ ਖਿਲਾਫ਼। ਇਹ ਜਿਹੜਾ ਅਧਿਆਪਕਾਂ ਦਾ ਮੁੱਦਾ, ਇਹਨੂੰ ਕੋਈ ਠੱਲ ਪੈਣ ਦੀ ਜਿਹੜੀ ਉਮੀਦ ਨਹੀਂ ਦਿਖ ਰਹੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ? ਦੇਖੋ, ਗੱਲ ਇਹ ਹੈ ਕਿ ਜਿਹੜੀ ਕੋਈ ਵੀ ਐਜੀਟੇਸ਼ਨ ਹੁੰਦੀ ਹੈ ਉਹਦੇ ਹੱਲ ਹੋ ਸਕਦੇ ਨੇ। ਇਹਨਾਂ ਨੂੰ ਪਹਿਲਾਂ ਕਿਉਂ ਨਹੀਂ ਸੀ ਮਿਲਿਆ ਜਾ ਸਕਦਾ ਅਧਿਆਪਕਾਂ ਨੂੰ? ਜੇ ਮੁੱਖ ਮੰਤਰੀ ਸਾਹਿਬ ਮਿਲ ਹੀ ਲੈਣ ਜਾਂ ਸਿੱਖਿਆ ਮੰਤਰੀ ਮਿਲ ਲੈਣ ਅਧਿਆਪਕ, ਜ਼ਰੂਰੀ ਨਹੀਂ ਹੁੰਦਾ ਕਿ ਮੰਗਾਂ ਸਾਰੀਆਂ ਜਾਇਜ਼ ਹੋਣ, ਕਈ ਵਾਰੀ ਨਜਾਇਜ਼ ਵੀ ਉਹਨਾਂ ਦਾ ਪ੍ਰੈਸ਼ਰ ਗਰੁੱਪ ਦੇ ਤੌਰ 'ਤੇ ਵੀ ਹੁੰਦਾ, ਪਰ ਕਈ ਵਾਰੀ ਬਹੁਤੀ ਵਾਰੀ ਜਾਇਜ਼ ਹੁੰਦੀਆਂ ਨੇ ਜੀ। ਗੱਲ ਇਹ ਹੈ ਕਿ ਉਹਨੂੰ ਇੱਕ ਪੋਲੀਟੀਕਲ ਇੰਗੇਜਮੈਂਟ ਤਾਂ ਕੀਤੀ ਜਾਵੇ। ਹੁਣ ਉਹ ਮੁੱਖ ਮੰਤਰੀ ਦੇ ਘਰ ਵੱਲ ਜਾ ਰਹੇ ਸੀ ਅਤੇ ਉਹਨਾਂ ਦੀ ਚੰਗੀ ਪਟਾਈ ਕੀਤੀ ਜੀ, ਬਹੁਤ ਕੁੱਟਿਆ ਟਕਾ ਕੇ, ਉਹ ਜੇ ਮੁੱਖ ਮੰਤਰੀ ਮਿਲ ਹੀ ਲੈਂਦੇ ਤਾਂ ਕੀ ਹੋ ਚੱਲਿਆ ਸੀ? ਬਿਲਕੁਲ, ਉਹਨਾਂ ਨੂੰ ਬੁਲਾ ਕੇ ਮਿਲ ਲੈਣ ਜਾਂ ਸਿੱਖਿਆ ਮੰਤਰੀ ਮਿਲ ਲੈਣ, ਉਹਨਾਂ ਨੂੰ ਗੱਲ ਤਾਂ ਕਰੋ। ਇਹ ਕਿੱਧਰਲਾ ਇਨਸਾਫ ਆ ਜੇ ਅਤੇ ਲੋਕਤੰਤਰ ਆ ਕਿ ਤੁਸੀਂ ਜੇ ਅਧਿਆਪਕ ਮੰਗ ਕਰ ਰਹੇ ਨੇ, ਤੁਸੀਂ ਡਾਂਗਾ ਮਾਰੋ ਉਹਨਾਂ ਦੇ ਜੀ, ਚੰਗੀ ਤਰ੍ਹਾਂ ਇੰਨਾ ਚੰਗੀ ਤਰ੍ਹਾਂ ਕੁੱਟਿਆ ਉਹਨਾਂ ਨੂੰ। ਇਹ ਜੋ ਪਿਛਲੇ ਸਾਲਾਂ 'ਚ ਹੋ ਰਿਹਾ ਸੀਗਾ, ਪਿਛਲੇ ਸਾਲਾਂ 'ਚ, ਹੁਣ ਅਕਾਲੀ ਬੜਾ ਦਰਦ ਜਿਤਾ ਰਹੇ ਨੇ, ਉਹਨਾਂ ਵੇਲੇ ਵੀ ਲੋਕਾਂ 'ਤੇ ਕੁੱਟ ਪੈਂਦੀ ਸੀ, ਉਦੋਂ ਕਾਂਗਰਸ ਦਰਦ ਜਿਤਾਉਂਦੀ ਸੀ, ਹੁਣ ਲੋਕਾਂ 'ਤੇ ਫਿਰ ਕੁੱਟ ਪੈ ਰਹੀ ਹੈ ਜੀ। ਹੁਣ ਅਕਾਲੀ ਦਲ ਮਤਲਬ ਬਦਲਦਾ ਕੁਛ ਨਹੀਂ ਪਿਆ, ਕੋਈ ਸਿਫਤੀ ਤਬਦੀਲੀ ਸਾਨੂੰ ਰਾਜਨੀਤੀ ਨਜ਼ਰ ਨਹੀਂ ਆ ਰਹੀ, ਨਹੀਂ ਆ ਰਹੀ ਜੀ। ਸੋ ਇਹ ਸਨ ਜੀ ਅੱਜ ਦੀਆਂ ਕੁਝ ਖਾਸ ਖਬਰਾਂ। IP ਸਿੰਘ ਜੀ, ਤੁਸੀਂ ਸਾਡੇ ਨਾਲ ਜੁੜੇ, ਆਪਣੇ ਵਿਚਾਰ ਸਾਂਝੇ ਕੀਤੇ, ਬਹੁਤ ਤੁਹਾਡਾ ਧੰਨਵਾਦ। ਔਰ ਧੰਨਵਾਦੀ ਅਸੀਂ ਆਪਣੇ ਦਰਸ਼ਕਾਂ ਦੇ ਵੀ ਜਿਹੜੇ ਸਾਡੇ ਨਾਲ ਜੁੜ ਕੇ ਇਹਨਾਂ ਖਬਰਾਂ ਬਾਰੇ ਜਾਣਕਾਰੀ ਲੈਂਦੇ ਨੇ। ਹੁਣ ਵੇਲਾ ਉਹ ਚੱਲੇ ਜੀ ਤੁਹਾਡੇ ਕੋਲੋਂ ਇਜਾਜ਼ਤ ਲੈਣ ਦਾ, ਮੈਨੂੰ ਅਤੇ IP ਸਿੰਘ ਹੋਰਾਂ ਨੂੰ ਦਿਓ ਇਜਾਜ਼ਤ। ਧੰਨਵਾਦ।